जिष्णु लाए Thank you.
नानक गुरुमुख चलत है। विश्वास न करो, मैं तुहानू दिखाना चाहना। एक होर ख्याल करो, विखाण की गल वो करता है जिंदे कोल सच्चाई लॉजिकता असलियत हो, नहीं तो कहता जो मैं कहना मन लो। जिंदे कोल कुछ है वो आखदा नहीं मैं तुहानू विखा सकना। गुरु कहता लोको मैं एक कौतक तुहाडे सामने रखना चाहना, तुहानू विखा सकना, आओ वेखो। अगली लाइन अंदर एक होर गल आख दिंदे ने, कहिंदे ने वेखण लई भी चेतनता चाहीदी है। कुरबाणी अनुसार वेखत चाखत कहीए तो अंधा, देख के ही अंडिठ करी जाता, कहीं भी जाता है गुरु देख के अंडिठ करना। कह लगे नहीं देखने लिए भी चेतनता चाहिए, लोग के वेखें बपड़ा, ये बेचारे लोग के वेखें। गुरु नानक दिखांदा भी है ये देखते भी ने पर सोझी नहीं समझते नहीं। गुरु नानक दिखाता नहीं, गुरु ने बाणी सतगुरु ने बाणी बचा कि मैं वो लोग देखना जेडे देखते भी नहीं सुनते नहीं फिर भी नहीं समझते क्योंकि सोजी ने गुरबाणी का प्यार। लोग के जाने बपड़ा देखे बपड़ा जिसनों सोजी ना है जिंदे को चेतना नहीं। मैं कोई कौतक दिखाना चाहना, हूं कौतक की है जरा इतों शब्द शुरू होता है। कौतक दो चीजा सामने रखते ने, कहते ने इंदा नाम ही जमीन है खेत है, इंदा नाम ही जमीन है खेत है। अपनी आम बोली दे लफ्ज में खेत लफज नू असी जानने हैं, खेत का अर्थ होंदा है जमीन का वो टुकड़ा वो हिस्सा जेड़ा बीजन ते काम आउंदा है। आखने ये साडा खेत है, खेत में कुछ बीजे जाता है फसल कहते हैं।
खेत जमीन के उस हिस्से कहते एक होर ख्याल करो हर खेत की जमीन इको जी नहीं होंगी कोई भी कहना जो अस श्री गुरु ग्रंथ साहब की बाणी समझन खोजन की कोशिश करिए बहुत सोना हर खेत की जमीन इको धरती इको जी नहीं होंगी हर खेत में हर बीज उगता भी नहीं क्योंकि धरती की किस्म धरती की क्वालिटी वक्री वक्री होती अगे नहीं सन लोग समझते पर हम अज के युग अंदर तो कोई बीज बीजन तो पहला एग्रीकल्चर यूनिवर्सिटियां को मिट्टी लैके जाते हैं उस खेत की मिट्टी लेके जाते परख के उत्थों फैसला लेंदे ने भी इस खेत की मिट्टी विच केड़े अंश ने इन्दे विच केड़ा बीज बीजिए ते व्यर्थ जाएगा केड़ा बीज बीजिए तो प्रफुल्लित होएगा ये फैसला यूनिवर्सिटी कर दी इनकी लोड़ क्यों पैदी इसलिए क्योंकि हर खेत इको जिहा नहीं खेत वक्रे वक्रे ने लो ऐसे कहानी नू जिहड़ी अज पढ़े लिखे युग अंदर किसान भी समझन लग पे है ये गल गुरु नानक ने कदों आखी श्री गुरु ग्रंथ साहब विच कदों आखी हुण इस गल दा अंदाजा तुसीं आप लगा सकते हो गुरु कहते ने मैं तेरे सामने दो खेत तेरे सामने रख सकना लू भी देख लू भी देख गुरबाणी के शब्द ने दो सतगुर ज्ञान का खेत है ज्ञान का खेत है वो गुणा का खेत है ते उन्दे मुकाबले दूजे पासे गुरबाणी जो शब्द है उत्थे कहंदे ने सिखी हर अमृत बीजिया क्योंकि सतगुरु धरती धर्म है इस विच जेहा को बीजे तेहा फल खाए सतगुरु की है जिवें धरती होंदी भाव खेत धरती का टुकड़ा सतगुर धरती धर्म है ते मैं एक बार की धरती दे नाल धर्म लफज क्यों जुड़िया गया क्यों क्योंकि धरती का सुभाव ही धर्म वाला है धर्म सच नूं कहिंदे ने जिथे बाहरों होर होवे अंदरों होर होवे उहनूं धर्म नहीं कहिंदे जिवें धरती का सुभाव है ना उहदे विच जो बीजोगे उही उगेगा कि जिन्नी देर तुसी बीज अपनी मुट्ठी में रखा हुआ है झूठ बोल सकते हो
ਅੱਛਾ ਦੰਦ ਵਿੱਚ ਹੋਵੇ ਚੌਲ ਦਾ ਦਾਣਾ ਤੁਹਾਡੇ ਕੋਲ ਕੋਈ ਪੁੱਛੇ ਕੀ ਹੈ ਤੂੰ ਆਖ ਸਕਦੇ ਹੋ ਕਣਕ ਦਾ ਦਾਣਾ ਛੋਲਿਆ ਦਾ ਦਾਣਾ ਝੂਠ ਬੋਲ ਸਕਦੇ ਪਰ ਜਿਸ ਦਿਨ ਤੁਸੀਂ ਧਰਤੀ ਦੇ ਹਵਾਲੇ ਕਰ ਦਿੱਤਾ ਉਸ ਦਿਨ ਝੂਠ ਨਾ ਬੋਲਿਆ ਉਹ ਝੂਠ ਦਾ ਪੜਦਾ ਉੱਭਰ ਜਾਣਾ ਧਰਤੀ ਨੇ ਸੱਚ ਬੋਲਣਾ ਧਰਤੀ ਨੇ ਤੁਹਾਡੇ ਆਖੇ ਝੂਠ ਨਹੀਂ ਬੋਲਣਾ ਜਿਸ ਦਿਨ ਧਰਤੀ ਦੇ ਹੋਠ ਖੁੱਲਣਗੇ ਉਹਦੇ ਵਿੱਚੋਂ ਜਿਹੜਾ ਕੁਝ ਬੀਜਿਆ ਹੋਇਆ ਉਹ ਬਾਹਰ ਆ ਜਾਵੇਗਾ ਤੇ ਕਹਿਣ ਲੱਗੇ ਗੁਰੂ ਵੀ ਸੱਚ ਹੈ ਸਤਿਗੁਰ ਧਰਤੀ ਧਰਮ ਹੈ ਤਿੰਨੋ ਚੀਜ਼ਾਂ ਇੱਕੋ ਹੀ ਸਵਾਲ ਰੱਖਦੀਆਂ ਸਤਿਗੁਰੂ ਇੱਕ ਖੇਤ ਹੈ ਤੇ ਦੂਜੇ ਪਾਸੇ ਕਹਿੰਦੇ ਨੇ ਮਨਮੁਖ ਜਿਹੜਾ ਹੈ ਉਹ ਵੀ ਇੱਕ ਖੇਤ ਹੈ ਹੁਣ ਹਰ ਖੇਤ ਦਾ ਸੁਭਾਅ ਹੁਣੇ ਮੈਂ ਅਰਜ਼ ਕੀਤੀ ਸੀ ਹਰ ਖੇਤ ਦੀ ਮਿੱਟੀ ਵੱਖਰੀ ਵੱਖਰੀ ਹੈ ਜੋ ਕੁਝ ਸਤਿਗੁਰੂ ਖੇਤ ਵਿੱਚ ਬੀਜਿਆ ਜਾ ਸਕਦਾ ਹੈ ਉਹ ਮਨਮੁਖ ਖੇਤ ਵਿੱਚ ਨਹੀਂ ਬੀਜਿਆ ਜਾ ਸਕਦਾ ਜੋ ਮਨਮੁਖ ਰੂਪ ਖੇਤ ਵਿੱਚ ਬੀਜਿਆ ਜਾ ਸਕਦਾ ਉਹ ਸਤਿਗੁਰੂ ਖੇਤ ਵਿੱਚ ਨਹੀਂ ਬੀਜਿਆ ਸਕਦਾ ਦੋਵਾਂ ਦੀ ਧਰਤੀ ਵੱਖਰੀ ਇਸ ਲਈ ਤਾਂ ਮਿੱਟੀ ਪਰਖ ਲਿਆਈ ਜਾਂਦੀ ਹੈ ਕਿਉਂਕਿ ਮਿੱਟੀ ਵੱਖਰੀ ਵੱਖਰੀ ਗੁਰਬਾਣੀ ਇੱਕ ਐਸੀ ਫਿਲਾਸਫੀ ਹੈ ਸਮਝਣ ਤੇ ਸਮਝਾਉਣ ਲਈ ਕਹਿਣ ਲੱਗੇ ਉਹ ਮਨਮੁਖ ਜਿਹੜਾ ਹੈ ਉਹ ਦੁੱਖ ਦਾ ਖੇਤ ਹੈ ਉੱਥੇ ਦੁੱਖ ਹੀ ਪੈਦਾ ਹੋਵੇਗਾ ਦੁੱਖ ਹੀ ਬੀਜੇਗਾ ਮਨਮੁਖ ਦੁੱਖ ਦਾ ਖੇਤ ਹੈ ਦੁੱਖ ਬੀਜੇ ਦੁੱਖ ਖਾਏ ਇੱਥੇ ਬਸ ਨਹੀਂ ਕਹਿਣ ਲੱਗੇ ਉਹਦਾ ਸੁਭਾਅ ਕੀ ਹੈ ਉਹ ਹਉਮੈ ਬੀਜਦਾ ਹੈ ਹਉਮੈ ਦਾ ਮਾਰਿਆ ਹੋਇਆ ਦੁਖੀ ਹੋ ਰਿਹਾ ਹੈ ਆਵਣ ਜਾਣ ਨਾ ਸੁਝਈ ਅੰਧਾ ਅੰਧ ਕੁਮਾਰ ਦੁੱਖ ਜੰਮੇ ਦੁੱਖ ਮਰੇ ਹਉਮੈ ਕਰਤ ਵਿਹਾਰੇ ਆਵਣ ਜਾਣ ਨਾ ਸੁਝਈ ਆਪਣੇ ਆਉਣ ਜਾਣ ਦਾ ਆਪਣੇ ਜਨਮ ਮਰਨ ਦਾ ਵੀ ਕੋਈ ਪਤਾ ਨਹੀਂ ਮੈਂ ਕਿਉਂ ਪੈਦਾ ਹੋਇਆ ਮੌਤ ਦਾ ਕੀ ਅਰਥ ਜਾਣਦਾ ਹੀ ਪੁੱਛ ਰਿਹਾ ਇਸ ਲਈ ਉਹ ਜੀਵਨ ਦਾ ਮਨੋਰਥ ਕੇਵਲ ਦੁੱਖ ਬਣਾ ਬੈਠਾ ਇਕੱਠੇ ਕਰ ਰਿਹਾ ਉਹ ਐਸਾ ਖੇਤ ਹੈ ਉਹਦੇ ਵਿੱਚ ਸੁੱਖ ਨਹੀਂ ਜੰਮ ਸਕਦਾ ਉਹਦੇ ਵਿੱਚ ਸੱਚ ਨਹੀਂ ਪੈਦਾ ਹੋ ਸਕਦਾ ਮਨਮੁੱਖ ਕਾਹਦਾ ਜੇ ਸੱਚ ਬੋਲੇ ਤੇ ਦੂਜੇ ਪਾਸੇ ਸਤਿਗੁਰੂ ਕਹਿਣ ਲੱਗੇ ਸਤਿਗੁਰੂ ਵੀ ਇੱਕ ਖੇਤ ਉਹ ਸਹਿਜੇ ਕਾ ਖੇਤ ਹੈ ਗਿਆਨ ਦਾ ਸਹਿਜ ਦਾ ਖੇਤ ਹੈ ਪਰ ਹਰ ਖੇਤ ਦੀ ਕੀਮਤ ਹਰ ਖੇਤ ਦੀ ਵੈਲਿਊ ਤਾਂ ਹਰ ਕਿਸੇ ਨੂੰ ਪਤਾ ਨਹੀਂ ਨਾ ਹੁੰਦਾ ਜਿਹਨੇ ਜੋ ਕੁਝ ਬੀਜਣਾ ਹੈ ਉਹੀ ਉਹਦੀ ਵੈਲਿਊ ਜਾਣਦਾ ਹੈ ਕਹਿਣ ਲੱਗੇ ਉਹ ਕਾਰਨ ਹੈ ਜਿਸ ਨੂੰ ਲਾਏ ਪਾਓ ਸਤਿਗੁਰੂ ਤਾਂ ਸਹਿਜ ਦਾ ਖੇਤ ਹੈ ਪਰ ਕੌਣ ਕੌਣ ਹੈ ਜਿਹੜਾ ਗੁਰੂ ਨਾਲ ਪਾਓ ਲਾਵੇ ਤੇ ਆਖੇ ਨਹੀਂ ਮੈਨੂੰ ਤੇ ਆਹੀ ਖੇਤ ਚਾਹੀਦਾ ਜਿਹਨੂੰ ਕਿਸੇ ਖੇਤ ਦੀ ਮਿੱਟੀ ਦੀ ਕੀਮਤ ਦਾ ਪਤਾ ਹੋਵੇ ਉਹ ਉੱਥੇ ਕਹਿੰਦਾ ਨਹੀਂ ਕਿਸੇ ਕੀਮਤ ਤੇ ਵੀ ਇਹ ਖੇਤ ਖਰੀਦਾਂਗਾ ਹੀ ਖਰੀਦੇਗਾ ਜਿਸ ਨੂੰ ਲਾਏ ਪਾਓ ਸਤਿਗੁਰੂ ਜਿਹੜਾ ਸਹਿਜ ਦਾ ਖੇਤ ਹੈ ਜਿਹਦੇ ਹਿਰਦੇ ਵਿੱਚ ਉਹ ਪਿਆਰ ਪੈਦਾ ਹੋ ਜਾਏ ਕਿ ਬਸ ਮੈਂ ਇਸੇ ਖੇਤ ਨਾਲ ਆਪਣੇ ਜੀਵਨ ਦੀ ਸਮਝ ਪੈਦਾ ਕਰਾਂ ਮੇਰਾ ਭੋਜਨ ਮੇਰੇ ਬੱਚਿਆਂ ਦਾ ਭੋਜਨ ਮੇਰੀ ਬਲਵਾਨਤਾ ਇਸੇ ਖੇਤ ਵਿੱਚ ਹੈ ਕਿਸੇ ਮਨਮੁੱਖ ਦੇ ਖੇਤ ਵਿੱਚ ਨਹੀਂ ਹੋ ਸਕਦਾ ਇਸ ਨੂੰ ਲੈ ਭਾਓ ਫਿਰ ਕਹਿਣ ਲੱਗੀ ਉਹਦੀ ਨਿਸ਼ਾਨੀ ਕੀ ਹੈ ਉਸ ਖੇਤ ਵਿੱਚ ਪੈਦਾ ਕੀ ਹੁੰਦਾ ਨਾਮ ਉਹ ਬੀਜੇ ਨਾਮ ਉਗਵੇ ਨਾਮੇ ਰਹੇ ਸਮਾਏ ਇੱਥੇ ਬਸ ਨਹੀਂ ਫਿਰ ਕਹਿਣ ਲੱਗੇ ਹਉਮੈ ਵੀ ਇੱਕ ਬੀਜ ਹੈ ਪਰ ਉਹ ਉਸ ਖੇਤ ਵਿੱਚ ਪੈਦਾ ਹੀ ਨਹੀਂ ਹੁੰਦਾ
ਮਿਲ ਹੈ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਕੇ ਦਰਬਾਰ ਵਿੱਚ ਪ੍ਰਵਾਨਗੀ ਆਪਣੇ ਜੀਵਨ ਦੀ ਹਉਮੈ ਨਾਲ ਪੈਦਾ ਕਰ ਲਓ। ਬਿਲਕੁਲ ਨਹੀਂ ਕਹਿਣ ਲੱਗੇ, ਹਉਮੈ ਦਾ ਬੀਜ ਸਤਿਗੁਰੂ ਦੇ ਖੇਤ ਵਿੱਚ ਨਹੀਂ ਜੰਮਦਾ, ਨਹੀਂ ਪੈਦਾ। ਕਹਿਣ ਲੱਗੇ, ਨਾ ਕੁਛ ਬੀਜੇ ਨਾ ਉਗਵੇ, ਨਾ ਉਹ ਬੀਜਿਆ ਜਾ ਸਕਦਾ ਉੱਥੇ, ਨਾ ਉਗਦਾ। ਇਹ ਭੁਲੇਖੇ ਵਿੱਚ ਹੈ। ਕੋਈ ਮਨੁੱਖ ਕੇ ਆਖੇ ਮੈਂ ਗੁਰੂ ਦੇ ਦਰਬਾਰ ਵਿੱਚ ਵੀ ਹਉਮੈ ਨਾਲ ਪ੍ਰਵਾਨ ਚੜ ਸਕਦਾ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਕੀਤਾ ਹੈ। ਕਹਿਣ ਲੱਗੇ, ਇਸ ਲਈ ਇੱਕ ਹੋਰ ਖਿਆਲ ਕਰਿਓ, ਕਿਉਂਕਿ ਅਸੀਂ ਖੇਤੀ ਅਤੇ ਖੇਤ ਦੇ ਸੰਬੰਧ ਵਿੱਚ ਕੁਛ ਹੋਰ ਜਾਣ ਲਵਾਂਗੇ ਨਾ, ਕਿਉਂਕਿ ਅੱਜ ਦਾ ਸਬਜੈਕਟ ਹੈ ਸਮਝਾਉਣ ਦੀ ਗੁਰੂ ਵੱਲੋਂ ਬਖਸ਼ੀ ਹੋਈ ਇੱਕ ਨਾਮ ਦੀ ਫਲਸਫੀ ਹੈ। ਸਾਨੂੰ ਪਤਾ ਹੋਵੇ ਖੇਤ ਦੇ ਨਾਲ ਕੁਝ ਹੋਰ ਚੀਜ਼ਾਂ ਵੀ ਨੇ, ਕਿਸਾਨੀ ਕਿਵੇਂ ਕਰਨੀ। ਗੁਰੂ ਨੇ ਬਾਣੀ ਵਿੱਚ ਵੀ ਆਖਿਆ, ਕਿਸਾਨੀ ਕਰੇ ਕਿਉਂਕਿ ਜਦੋਂ ਕਿਸਾਨੀ ਆਰੰਭ ਹੋਣੀ ਹੈ ਪਹਿਲਾਂ ਹਾਲ ਦੀ ਲੋੜ ਹੈ। ਹਾਲ ਜੋਤੇ ਉਦਮ ਕਰੇ ਮੇਰਾ ਪੁੱਤ ਦੀ ਖਾਏ, ਕਿਉਂਕਿ ਮੇਰੇ ਪਰਿਵਾਰ ਦਾ ਮੇਰੇ ਸੁਨੇਹੀਆਂ ਦਾ ਜੀਵਨ ਇਸ ਕਿਸਾਨੀ ਵਿੱਚ ਛੁਪਿਆ ਹੋਇਆ ਹੈ। ਤੇ ਕਿਸਾਨੀ ਕੀ ਹੈ ਤੂੰ ਸਮਝ ਲੈ, ਇਹ ਤਾਂ ਸਾਹਮਣੇ ਸਪਸ਼ਟ ਹੋ ਗਿਆ ਨਾ। ਸਤਿਗੁਰੂ ਸਾਹਿਬ ਜੀ ਦਾ ਖੇਤ ਹੈ, ਪਰ ਖੇਤ ਖੇਤ ਹੀ ਨਹੀਂ ਜੇ ਸਾਨੂੰ ਕਿਸਾਨੀ ਕਰਨੀ ਨਾ ਆਵੇ, ਕੋਈ ਫਾਇਦਾ ਨਹੀਂ ਖੇਤ ਦਾ। ਗੁਰੂ ਤਾਂ ਹੈ, ਸਹਿਜੇ ਦਾ ਖੇਤ ਹੈ, ਗੁਰੂ ਕਿਤੇ ਗਿਆ ਨਹੀਂ, ਸਾਡੇ ਵਿੱਚ ਮੌਜੂਦ ਹੈ, ਹਰ ਥਾਂ 'ਤੇ ਹੈ। ਪਰ ਦੁੱਖ ਇਹ ਹੈ ਕਿ ਸਾਨੂੰ ਕਿਸਾਨੀ ਕਰਨੀ ਨਹੀਂ ਆ ਰਹੀ। ਗੁਰੂ ਦੇ ਹੁੰਦਿਆਂ ਹੋਇਆ ਸਾਨੂੰ ਕਿਸਾਨੀ ਨਹੀਂ, ਖੇਤ ਦੇ ਹੁੰਦਿਆਂ ਹੋਇਆ ਕਿਸੇ ਵੀ ਕਿਸਾਨ ਕੋਲ ਬੜਾ ਕੀਮਤੀ ਖੇਤ ਹੋਵੇ, ਬੜੀ ਜ਼ਰਖੇਜ਼ ਧਰਤੀ ਹੋਵੇ, ਪਰ ਉਹਨੂੰ ਕਿਸਾਨੀ ਕਰਨੀ ਨਾ ਆਉਂਦੀ ਹੋਵੇ, ਸਫਲ ਹੋ ਜਾਏਗਾ? ਰਾਜ ਰੋਟੀ ਖਾ ਲਏਗਾ? ਸਭ ਤੋਂ ਪਹਿਲਾਂ ਹਾਲ ਦਾ ਨਾਮ ਲਿਆ ਹੈ, ਹਾਲ ਜੋਤੇ। ਤੇ ਤੁਸੀਂ ਅਸੀਂ ਸਾਰੇ ਜਾਣਦੇ ਹਾਂ, ਜੇ ਨਾ ਵੀ ਹੋਵੇ ਤੇ ਅੱਜ ਇੱਕ ਸੌ ਜੀ ਲਈ ਸਾਨੂੰ ਪਤਾ ਲੈ, ਇਸ ਗੁਰਬਾਣੀ ਦੀਆਂ ਲੈਂਡਾਂ ਨੂੰ ਸਮਝ ਲਈ। ਹਾਲ ਦਾ ਕੰਮ ਕੀ ਹੈ? ਇਨਕਲਾਬ ਹੇਠਲੀ ਉੱਤੇ ਜਦੋਂ ਤੁਸੀਂ ਹਲ ਵਾਉਂਦੇ ਹੋ ਨਾ, ਜਿਹੜੀ ਮਿੱਟੀ ਥੱਲੇ ਹੁੰਦੀ ਹੈ ਉਹ ਉੱਖੜ ਕੇ ਉੱਪਰ ਆ ਜਾਂਦੀ ਹੈ, ਉੱਪਰਲੀ ਮਿੱਟੀ ਥੱਲੇ ਚਲੀ ਜਾਂਦੀ ਹੈ। ਕੁਝ ਬਦਲਾਓ, ਜਿਹੜੀ ਧਰਤੀ ਦੀ ਮਿੱਟੀ ਉੱਪਰ ਦਿਸਦੀ ਸੀ ਪਹਿਲਾਂ, ਹਾਲ ਉਹਨੂੰ ਬਦਲਦਾ ਹੈ। ਗੁਰੂ ਕਹਿੰਦੇ ਨੇ, ਕਹਿ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਿੱਧ ਪਾਈ। ਆਪਣੀ ਮੱਤ ਥੱਲੇ ਚਲੀ ਜਾਏ, ਗੁਰੂ ਦੀ ਮੱਤ ਉੱਪਰ ਆ ਜਾਏ। ਆਪਣੀ ਮੱਤ ਦਬ ਜਾਏ,
ਗੁਰੂ ਦੇ ਮੱਤ ਜੀਵਨ ਵਿੱਚੋਂ ਦਿਸਣ ਲੱਗ ਪਿਆ। ਇਹ ਜਿਹੜੀ ਚੇਂਜ ਹੈ ਨਾ, ਇਹ ਬਦਲੀ ਜਿਹੜੀ ਹੈ, ਇਸੇ ਦਾ ਨਾਂ ਹਾਲ ਹੈ। ਐਲਬਮ ਦਾ ਕੰਮ ਇੱਥੋਂ ਸ਼ੁਰੂ ਹੁੰਦਾ ਕਿ ਧਰਤੀ ਦਾ ਮਿੱਟੀ ਨੂੰ ਆਪਣੇ ਟਿਕਾਣੇ ਤੋਂ ਬਦਲਣਾ, ਤੇ ਉਸ ਤੋਂ ਬਾਅਦ ਪੈਂਦਾ ਬੀਜ। ਗੁਰਮਤ ਲਈ ਹਰ ਬੋਲ ਕੀ ਹੈ, ਭਾਵ ਜਿਸ ਵੇਲੇ ਮਨਮਤ ਨੂੰ ਬਦਲ ਕੇ ਹਲਵਾ ਤੇ ਗੁਰਮਤ ਦੇ ਰੂਪ ਵਿੱਚ ਉੱਪਰ ਲਿਆਉਣਾ, ਉਸ ਤੋਂ ਬਾਅਦ ਲੇ ਹਰ ਬੋਲ। ਗੁਰਮਤ ਲੇ ਹਰ ਬੋਲ ਕੀ ਹੈ, ਉਹਦੇ 'ਚ ਫਿਰ ਹਰੀ ਦਾ ਨਾਮ ਰੂਪੀ ਬੀਜ ਪੈਣਾ। ਹੁਣ ਬੀਜ ਦੇ ਵੀ ਕੁਛ ਸਿਸਟਮ ਹੈ। ਕਿਸਾਨ ਵੀਰ ਬਹੁਤ ਸਾਰੇ ਬੈਠੇ ਜਿਨ੍ਹਾਂ ਨੇ ਕਿਸਾਨੀ ਕਰਕੇ ਜੀਵਨ ਆਰੰਭ ਕਰਕੇ ਇੱਥੇ ਆਏ ਨੇ। ਕਿਸਾਨੀ ਦੇ ਹਲ ਪਾਉਣ ਤੋਂ ਬਾਅਦ, ਬੀਜ ਪਾਉਣ ਤੋਂ ਬਾਅਦ ਵੀ ਕੋਈ ਨਿਯਮ ਨਹੀਂ, ਬੜਾ ਸਿਸਟਮ ਕਿਸਾਨੀ ਦਾ ਗੁਰਮਤਿ ਨਾਲ ਟੱਪਦਾ ਹੈ। ਆ ਸੁਹਾਗਾ ਉਸ ਤੋਂ ਬਾਅਦ ਫੇਰ ਦੇਣੇ, ਤੁਹਾਨੂੰ ਪਤਾ ਪਹਿਲਾਂ ਹਲ ਵਹਿੰਦੇ ਨੇ, ਹਲ ਜੋਤੇ, ਫਿਰ ਬੀਜ, ਤੇ ਬੀਜਣ ਤੋਂ ਬਾਅਦ ਸੁਹਾਗਾ। ਨਾਮ ਬੀਜ ਸੰਤੋਖ ਸੁਹਾਗਾ, ਗੁਰਬਾਣੀ ਵਿੱਚੋਂ ਹਰ ਇੱਕ ਚੀਜ਼ ਸਪਸ਼ਟ ਹੁੰਦੀ ਹੈ। ਬੀਜ ਤੋਂ ਪਹਿਲਾਂ ਸੁਹਾਗੇ ਦਾ ਨਾਮ ਨਹੀਂ ਲਿਆ, ਬੀਜ ਤੋਂ ਪਹਿਲਾਂ ਸੁਹਾਗੇ ਦਾ ਨਾਮ ਨਹੀਂ ਲਿਆ, ਪਤਾ ਹੈ ਨਾ। ਗੁਰੂ ਸੱਚ ਕਹਿਣਾ ਚਾਹੁੰਦਾ, ਕਹਿੰਦਾ ਨਹੀਂ ਨਾਮ ਬੀਜ, ਪਰ ਖਿਆਲ ਕਰੀ ਉਹਦੇ ਵਿੱਚ ਵੀ ਇੱਕ ਨਿਯਮ ਹੈ। ਸੁਹਾਗਾ, ਸੁਹਾਗਾ ਕੀ ਹੈ, ਸੁਹਾਗੇ ਦਾ ਫੰਕਸ਼ਨ ਕੀ ਹੈ। ਤੁਸੀਂ ਧਰਤੀ ਦੇ ਬੀਜ ਖਿਲਾਰਦੇ ਹੋ, ਬਹੁਤ ਸਾਰੇ ਜਾਨਵਰ ਪਹਿਲੇ ਹੀ ਉਡੀਕ ਵਿੱਚ ਹੁੰਦੇ ਨੇ, ਉਹ ਉੱਡਦੇ ਆਉਂਦੇ ਨੇ, ਖੇਤਾਂ ਵਿੱਚ ਬਹਿੰਦੇ ਨੇ, ਚੁਣ ਲੈਂਦੇ ਨੇ ਧਰਤੀ ਦੇ। ਉਹ ਮੈਂ ਤਾਂ ਇੱਕ ਵਾਰ ਕੀਤੀ ਸੀ ਵੀ ਬੋੜ ਦੇ ਦਰਖਤ ਥੱਲੇ ਬੜੀਆਂ ਗੋਲਾਂ ਗੋਲਾਂ ਡਿੱਗਦੀਆਂ, ਤੇ ਜੇ ਇੰਨੇ ਹੀ ਬੋੜ ਦੇ ਦਰਖਤ ਪੈਦਾ ਹੋਣ ਲੱਗ ਪੈਣ ਥੱਲੇ ਤਾਂ ਹੀ ਨਾ ਰਹੇ। ਜਿੰਨੀਆਂ ਮਰਜ਼ੀ ਗੋਲਾਂ ਡਿੱਗ ਲੈਣ, ਜਿੰਨੇ ਮਰਜ਼ੀ ਬੀਜ ਡਿੱਗ ਲੈਣ, ਉਹ ਕਦੇ ਦਰਖਤ ਨਹੀਂ ਬਣਦੇ। ਤੇ ਦਰਖਤ ਬਣਦਾ ਉਹ ਬੀਜ ਜਿਹੜਾ ਧਰਤੀ ਵਿੱਚ ਛੁਪਾ ਦਿੱਤਾ ਜਾਏ, ਆਪ ਬੀਜਿਆ ਜਾਏ। ਭਾਈ ਗੁਰਦਾਸ ਜੀ ਨੇ ਇਸ ਗੱਲ ਨੂੰ ਬੜਾ ਸਪਸ਼ਟ ਕੀਤਾ, ਕਹਿਣ ਲੱਗੇ ਜੈਸੇ ਬਟ ਬੀਜ, ਬਟ ਕਹਿੰਦੇ ਨੇ ਬੋੜ, ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਏ, ਬੜਾ ਛੋਟਾ ਜਿਹਾ ਬੀਜ ਹੁੰਦਾ ਪਰ ਬੋਏ ਤੇ, ਬੋਏ ਤੋਂ ਭਾਵ ਬੀਜਣ ਤੇ, ਜਿਸ ਨੂੰ ਧਰਤੀ ਥੱਲੇ ਬੀਜਦੇ ਹੋ, ਬੋਏ ਤੇ ਬਿਬਦ ਕਰੇ ਬਰਖਾ ਦੇ ਸਥਾਨ, ਬੜਾ ਵੱਡਾ ਦਰਖਤ ਪੈਦਾ ਹੋ ਜਾਂਦਾ ਪਰ ਉਸ ਬੀਜ ਵਿੱਚੋਂ ਪੈਦਾ ਹੁੰਦਾ ਜਿਹੜਾ ਬੋਏ ਧਰਤੀ ਵਿੱਚ ਬੀਜਿਆ ਜਾਏ। ਬੀਜ ਪਾਉਣ ਤੋਂ ਬਾਅਦ ਸੁਹਾਗਾ ਕੀ ਹੈ, ਕਿ ਤੇਰਾ ਬੀਜ ਵੀ ਤੂੰ ਬੀਜ ਪਾਇਆ ਦਿਸਣਾ ਨਹੀਂ ਚਾਹੀਦਾ, ਦਿਸਣਾ ਨਹੀਂ ਚਾਹੀਦਾ, ਬੀਜ ਦਿਖਾਵਾ ਨਹੀਂ, ਬੀਜ ਤਾਂ ਛੁਪਾਉਣ ਦਾ, ਬੀਜ ਬੀਜਣਾ ਹੈ ਛੁਪਾਉਣਾ। ਉਹ ਭਲਿਆ ਤੇਰਾ ਨਾਮ ਬੀਜ ਜਿਹੜਾ ਇਹ ਦਿਖਾਵਾ ਨਹੀਂ, ਕਿ ਦੁਨੀਆਂ ਨੂੰ ਦੱਸਦਾ ਫਿਰੇ ਮੈਂ ਇੰਨੀਆਂ ਮਾਰਾਂ ਫੇਰੀਆਂ ਨੇ, ਲਾਊਡ ਸਪੀਕਰ ਲਾ ਲਵੇ ਤੇ ਸਵੇਰੇ ਆਖੇ ਆਓ ਆਪਾਂ ਸਿਮਰਨ ਕਰੀਏ, ਦੁਨੀਆਂ ਦੇ ਲੋਕ ਸੁਣ ਲੈਣ, ਵੇਖ ਲੈਣ ਕਿ ਫਲਾਣੇ ਗੁਰਦੁਆਰੇ ਵਿੱਚ 2 ਘੰਟੇ ਨਾਮ ਜਪਿਆ ਜਾਂਦਾ ਹੈ। ਇਹ ਤਾਂ ਤੂੰ ਬੀਜ ਉੱਪਰ ਸੁਹਾਗੇ ਤਾਂ ਫੇਰਿਆ ਹੀ ਨਹੀਂ, ਸੁਹਾਗੇ ਦਾ ਕੰਮ ਕੀ ਹੈ, ਬੀਜ ਨੂੰ ਫਿਰ ਛੁਪਾਉਂਦਾ ਹਰ ਬਹਿੰਦਾ, ਬੀਜ ਪੈਂਦਾ ਉੱਪਰੋਂ ਸੁਹਾਗਾ ਫੇਰਿਆ ਜਾਂਦਾ। ਸੁਹਾਗਾ ਫੇਰਨ ਦਾ ਮਤਲਬ ਹੁੰਦਾ ਬੀਜ ਛੁਪ ਜਾਏ, ਮਿੱਟੀ ਦੇ ਥੱਲੇ ਆ ਜਾਏ, ਉਸੇ ਨੇ ਬੀਜ ਬਣਨਾ ਜਿਹੜਾ ਮਿੱਟੀ ਦੇ ਥੱਲੇ ਆ ਗਿਆ, ਜਿਹੜਾ ਉੱਪਰ ਰਹਿ ਗਿਆ ਉਹ ਤੇ ਜਾਨਵਰ ਚੁੱਕ ਜਾਣਗੇ, ਉਹ ਤੇ ਹਉਮੈ ਰੂਪੀ ਮਾਣ ਹੰਕਾਰ ਰੂਪੀ ਜਾਨਵਰ ਚੁੱਕ ਜਾਣਗੇ, ਜਿਹਦਾ ਪਤਾ ਲੱਗ ਗਿਆ ਕਿ ਫਲਾਣਿਆ ਇੰਨਾ ਸਵੇਰੇ ਉੱਠ ਕੇ ਇੰਨੀਆਂ ਬਾਣੀਆਂ ਦਾ ਨਿਤਨੇਮ ਕਰਦਾ। ਸੁਹਾਗਾ ਫੇਰ ਪੜਿਆ, ਜੇ ਤੈਨੂੰ ਖੇਤ ਮਿਲ ਗਿਆ ਚੰਗਾ ਤੇ ਕਿਸਾਨੀ ਕਰਨੀ ਵੀ ਸਿੱਖ,
ये खुशकिस्मती का तेनू गुरु खेत मिल गया ज्ञान का, केड़ा बदकिस्मत हो दो जे मनमुख के खेत में ही रहते हो, सारी जिंदगी दुखी इकट्ठे करता रहो तो दुखी ही रहो, तेरी खुश किस्मती है कि तू गुरु का सिख बने, गुरु नाल तेरा रिश्ता कायम हो गया, सतगुरु का सहजे का खेत तेनू नसीब होया है, हुण तू किसानी करनी सीख ले ताकि तेरे घर विच जीवन आ जाए। किसानी करनी की है, एक तरतीब, पहला हल वाह भाव मनमत नूं थले कर गुरमत नूं उपर लिया, जीवन विच हल वाह थले दी उपर आ जाए, उपर दी थले चली जाए, बुद्ध बदली सिद्ध भाई हो जाए, फिर उहदे विच नाम दा बीज पा, पर बीज पाउण तों बाद नाल इह सुहागा फेर दे, नहीं तां ਹਉਮੈ ਹੰਕਾਰ ਦੇ ਜਾਨਵਰ ਦੇ ਵੀਰ ਚੁਣ ਜਾਣਗੇ, ਤੇਰੇ ਪੱਲੇ ਫਿਰ ਕੁਛ ਨਹੀਂ ਪੈਣਾ, ਉਸ ਤੋਂ ਬਾਅਦ ਸੁਹਾਗਾ ਫਿਰ ਦੇ ਨਾਮ ਬੀਜ ਸੰਤੋਖ ਸੁਹਾਗਾ, ਸੁਹਾਗਾ ਫਿਰ ਦੇ ਸੁਹਾਗੇ ਦਾ ਕੰਮ ਕੀ, ਉਹ ਬੀਜ ਨੂੰ ਦਿਖਾਵਾ ਨਹੀਂ ਬਣਨ ਦਿੰਦਾ, ਕਹਿਣ ਲੱਗੇ ਜੇ ਤੂੰ ਨਾਮ ਦਾ ਬੀਜ ਕੇਵਲ ਲੋਕਾਂ ਨੂੰ ਦਿਖਾਉਣ ਦੀ ਖਾਤਰ ਹੱਥ ਵਿੱਚ ਮਾਲਾ ਪਾ ਕੇ, ਗਲ ਵਿੱਚ ਮਾਲਾ ਪਾ ਕੇ ਲੋਕਾਂ ਨੂੰ ਇਹ ਦਿਖਾਵੇਂ ਕਿ ਮੈਂ ਬੜਾ ਸਿਮਰਨ ਕਰਵਾ ਕੇ, ਅੱਜ ਸਾਡੀ ਨਿਸ਼ਾਨੀ ਕੀ ਹੋ ਗਈ, ਗੁਰੂ ਨੇ ਬਾਣੀ ਵਿੱਚ ਕਿਉਂ ਆਖਿਆ ਮਾਥੇ ਤਿਲਕ ਹੱਥ ਮਾਲਾ ਬਾਣਾ, ਇਹ ਤਾਂ ਖਿਡਾਉਣਾ ਗੁਰਮਤਿ ਦੇ ਖੇਤਰ ਵਿੱਚ, ਖਿਡਾਉਣੇ ਵਿੱਚ ਕਦੀ ਜਾਨ ਨਹੀਂ ਹੁੰਦੀ, ਖਿਡਾਉਣਾ ਬੋਲਦਾ ਨਹੀਂ, ਖਿਡਾਉਣਾ ਕੁਛ ਸਵਾਰਦਾ ਨਹੀਂ, ਤੇ ਗੁਰੂ ਕਹਿੰਦੇ ਨੇ ਕਿਤੇ ਐਸਾ ਨਾ ਹੋਵੇ ਤੂੰ ਰੱਬ ਨੂੰ ਵੀ ਖਿਡਾਉਣਾ ਬਣਾ ਲਵੇ, ਦਾ ਨਤੀਜਾ ਨਿਕਲਿਆ ਤੇਰਾ ਜੀਵਨ ਵਿਅਰਥ ਹੋ ਜਾਏ, ਨਾ ਉਹਨਾਂ ਤੂੰ ਉਸ ਖਿਡਾਉਣੇ ਤੋਂ ਤੂੰ ਕੁਛ ਸਵਾਰ ਸਕਣਾ, ਮਾਥੇ ਤਿਲਕ ਹੱਥ ਮਾਰਾ ਪਾਣਾ ਲੋਗਣ ਆਰਾਮ ਖਿਲਾਉਣਾ ਚਾਹਨਾ, ਕਿਉਂ ਆ ਕੇ ਸਿਰਫ ਉਹ ਜਿਸ ਬਗਲ ਸਮਾ ਦੇ ਗੱਲ ਮਾਲਾ ਤਿਲਕ ਲਈ ਲਾਟਣ ਦੁਧੋਤੀ ਬਸਤਰ ਕਪਾਟਣ ਜੇ ਜਾਣਸ ਬਰਮਨ ਕਰਮਨ ਸਭ ਫੋਕਟ ਨਿਸ਼ਟ ਬਰਮਨ, ਹੁਣ ਕਹਿਣ ਲੱਗੇ ਤੇਰੇ ਕਿਤੇ ਐਸਾ ਨਾ ਹੋਵੇ ਉਸ ਮਾਲਾ ਦੇ ਦਿਖਾਵੇ ਦੇ ਰੂਪ ਵਿੱਚ ਆਇਆ ਹੋਇਆ ਤੇਰਾ ਬੀਜ ਗੁਰੂ ਹੋਵੇ ਵੀ ਗੁਰੂ ਦੇ ਸਾਹਮਣੇ ਬੈਠਾ ਹੋਵੇ, ਗੁਰੂ ਗੁਰੂ ਦੇ ਦਰਬਾਰ ਵਿੱਚ ਬੈਠਾ ਹੋਵੇ, ਪਰ ਉਸ ਨਾਮ ਦੇ ਬੀਜ ਨੂੰ ਲੋਕਾਂ ਲਈ ਇੱਕ ਦਿਖਾਵਾ ਬਣਾ ਦੇਵੇ, ਸੁਹਾਗਾ ਨਾ ਫੇਰੇ ਛੁਪਾਏ ਨਾ, ਇਹ ਕੇਵਲ ਦਿਖਾਵਾ, ਅੱਜ ਕੱਲ੍ਹ ਹਿਰਦੇ ਵਿੱਚ ਆਤਮਾ ਨੂੰ ਅੱਜ ਕੀ ਹੋ ਰਿਹਾ, ਅਸੀਂ ਤੇ ਨਾਮ ਸਿਮਰਨ ਕਹਿੰਦੇ ਹੁਣ ਬੜੇ ਚਾਅ ਨਾਲ, ਮੈਂ ਦੇਖਿਆ ਕੁਝ ਪਰਿਵਾਰ ਆਪਣੇ, ਅਸੀਂ ਤਾਂ ਜੀ ਸਵੇਰ ਦੇ ਉਹ ਫਾਣੀ ਥਾਂ 'ਤੇ ਨਾਮ ਸਿਮਰਨ ਦਾ ਪ੍ਰੋਗਰਾਮ ਹੁੰਦਾ, ਅਸੀਂ ਤੇ 3 ਵਜੇ ਦੇ ਉੱਠ ਕੇ ਉੱਥੇ ਗਏ ਹੋਏ ਹਾਂ, ਇੱਥੇ ਹੁੰਦਾ ਉੱਥੇ ਵੀ ਲਾਊਡ ਸਪੀਕਰ ਲਗਾ ਜਾਂਦੇ ਨੇ, ਦੁਨੀਆਂ ਬਾਰ ਸੁਣੇ, ਦੁਨੀਆਂ ਨੂੰ ਪਤਾ ਲੱਗੇ, ਪਰ ਖਿਆਲ ਕਰਿਓ ਗੁਰੂ ਕਹਿੰਦੇ ਨੇ ਜੇ ਕਿਰਸਾਨੀ ਕਰਨੀ ਤਾਂ ਸਿੱਖ, ਕਿਰਸਾਨੀ ਕਿਰਸਾਨ ਕਰੇ, ਲੋਚੇ ਜੀਉ ਲਾਏ, ਹਲ ਜੋਤੇ ਉਦਮ ਕਰੇ, ਮੇਰਾ ਪੁੱਤ ਧੀ ਖਾਏ, ਕਿਉਂਕਿ ਇਹਦੇ ਵਿੱਚ ਹੋਂ ਜਿੱਥੇ ਵੀ ਆ ਜਾਏਗੀ ਉਹ ਪੈਦਾ ਹੀ ਨਹੀਂ ਹੋਣੀ, ਇਸੇ ਲਈ ਇਸ ਸ਼ਬਦ ਦੀ 3 ਲਾਈਨ ਵਿੱਚ ਬੜਾ ਸਪਸ਼ਟ ਕਹਿ ਦਿੱਤਾ, ਕਹਿਣ ਲੱਗੇ ਹਉਮੈ ਇਹੋ ਬੀਜ ਹੈ, ਹਉਮੈ ਵੀ ਇੱਕ ਬੀਜ ਹੈ, ਪਰ ਸਸੇ ਗਿਆ ਵਿਲਾਏ, ਨਾ ਕਿਛੂ ਨਾ ਕਿਛ ਬੀਜੇ ਨਾ ਉਗਵੇ, ਹਉਮੈ ਦਾ ਬੀਜ ਸਤਿਗੁਰੂ ਦੇ ਖੇਤ ਵਿੱਚ ਪੈਦਾ ਨਹੀਂ ਹੋ ਸਕਦਾ, ਲੋ ਆ ਫਰਕ ਹੈ, ਕਹਿਣ ਲੱਗੇ ਜੇ ਖੁਸ਼ਕਿਸਮਤੀ ਨਾਲ ਤੈਨੂੰ ਸਤਿਗੁਰੂ ਦੇ ਜੀਵਨ ਦਾ ਖੇਤ ਨਸੀਬ ਹੋ ਗਿਆ ਤਾਂ ਆਹ ਗੱਲ ਸਿੱਖ, ਫਿਰ ਤੈਨੂੰ ਮਾਲਕ ਦੀ ਰਹਿਮਤ ਦਾ ਸਦਕਾ ਗੁਰੂ ਸਿੱਖ ਸਿੱਖ ਗੁਰੂ ਹੈ ਵਾਲੀ ਅਭੇਦਤਾ ਹੋਵੇਗੀ, ਫਿਰ ਤੈਨੂੰ ਕੋਈ ਗੁਰੂ ਤੋਂ ਵੱਖ ਹੀ ਨਹੀਂ ਕਰ ਸਕੇਗਾ, ਸ਼੍ਰੀ ਅਗਲੀ ਲਾਈਨ ਵਿੱਚ ਕਹਿ ਦਿੱਤਾ, ਕਹਿਣ ਲੱਗੇ ਅੰਮ੍ਰਿਤ ਸੇਤੀ ਅੰਮ੍ਰਿਤ ਲਿਆ,
पानी विच पानी मिला दिता गया ते मुड़ के कोई उस पानी नु वख वख करना चाहे नहीं हो सकता। अम्बे सेती अमर लिया बहुत नानक सह जाए मुड़ के उस पानी विचो वखरा जो जो जल में जरा एक टन त्यों ज्योति संग ज्योत समाना फिर तेरे गुरु नाल इओ अपेक्षा होगी उस खेत विचो तेरा जीवन उस खेत रूप ही हो जाएगा। कहने लगे यकीन कर जे तेनों ए इस किस्म की किसानी करनी आ जाए पर एक गल समझ लै हो रहा थे आप उस लाइन पर पहुंचिए जितों धार शुरू की। कहने लगे दुनिया के लोगों बस ये मैं चल तुम समझाना चाहना नानक गुरमुख चलते हैं गुरमुख का चाल चल गुरमुख के जीवन की किसानी गुरमुख के रहत जीवन की रहत जी श्री गुरु ग्रंथ साहब को मिलती है ये है नानक गुरमुख चलते हैं। वेखो लोग आए दुनिया के लोगों आओ वेख लो जे तुहानू विश्वास ना हो अखी देख लो जिन्हों गुरु मिल गया तो गुरु के सामने बैठ के इस किस्म के जीवन की किसानी करनी आ गई वो गुरु रूप हो गया गुरु सिख सिख गुरु है हो गया। वेखो लोग आए पर अगली लैंग्वेज कह लगे की करिए लोग वेखे बपड़ा बेचारे लोग की वेखने गुरु भी बैठा है सामने बैठा है खेत भी मौजूद है किसानी करनी नहीं आई सोच ही नहीं आई कि इस गुरु के खेत में किसानी जीवन की किवें करनी कि लोग की वेखे बकड़ा बपड़ा जिसनों सोझीना है यही पता नहीं गुरु मिलन तो बाद भी यही पता नहीं कि गुरु नाल सांझ किवें पैदा करनी है अरदास दा रूप दिंदे ने कहिंदे ने तू रहमत कर जिस नू तू विखाले ए चले ते ए जीवन शैली उसे नू मिलदी है उसे दे हिरदे विच तेरा टिकाणा बणदा है सतगुरु कहिंदे ने जिस विखाले सोए Thank you.
ਚੱਲਣ ਉਹ ਮਰਿਆਦਾ ਜਿਹਨੂੰ ਦੂਜੇ ਲਫ਼ਜ਼ਾਂ 'ਚ ਕਹਿੰਦੇ ਆ ਬੜੇ ਖੂਬਸੂਰਤ ਢੰਗ ਨਾਲ ਸਮਝਾ ਰਹੇ ਨੇ ਕਹਿੰਦੇ ਨੇ ਕੇਵਲ ਕਿਰਸਾਣੀ ਸਿੱਖ ਲੈ ਚੰਗੀ ਜ਼ਮੀਨ ਚਾਹੀਦੀ ਹੈ ਕਿਸਾਨ ਨੂੰ ਪਹਿਲਾਂ ਧਰਤੀ ਗੁਰੂ ਸਾਹਿਬ ਨੇ ਬਾਣੀ ਵਿੱਚ ਐਵੇਂ ਨਹੀਂ ਆਖਿਆ ਪਹਿਲਾਂ ਧਰਤੀ ਸਾਧਕ ਹੈ ਸਚਨਾਮ ਦੇ ਦਾਨ ਖੇਤ ਪਛਾਣੇ ਗੁਰਬਾਣੀ ਹੈ ਕਿਸ ਗੱਲ ਦੀ ਉਹ ਨਹੀਂ ਕਹਿੰਦੇ ਖੇਤ ਪਛਾਣੇ ਦੀਜੇ ਦਾਨ ਭਾਵ ਬੀਜ ਪਾਉਣ ਤੋਂ ਪਹਿਲਾਂ ਖੇਤ ਨੂੰ ਪਛਾਣ ਕਿਤੇ ਗੁਰੂ ਦੇ ਭੁਲੇਖੇ ਪਖੰਡ ਨੂੰ ਤਾਂ ਨਹੀਂ ਪੂਜੀ ਜਾਂਦਾ ਉਹ ਖੇਤ ਤਾਂ ਨਹੀਂ ਤੇਰੇ ਜੀਵਨ ਦਾ ਹਿੱਸੇ ਆ ਗਿਆ ਗੁਰੂ ਦੀ ਥਾਂ 'ਤੇ ਡੇਰਿਆਂ 'ਤੇ ਮੂਰਤੀਆਂ ਦੇ ਸਾਹਮਣੇ ਤਾਂ ਨਹੀਂ ਮੱਥੇ ਟੇਕੀ ਜਾਂਦਾ ਧਰਮੀ ਸਮਝ ਕੇ ਖੋਰੇ ਇਸ ਵਿੱਚੋਂ ਮੇਰੀ ਫਸਲ ਪੈਦਾ ਹੋ ਜਾਏਗੀ ਇਸ ਵਿੱਚੋਂ ਮੇਰੇ ਜੀਵਨ ਦੀ ਸ਼ਕਤੀ ਮਿਲ ਜਾਏਗੀ ਪਹਿਲਾਂ ਖੇਤ ਪਛਾਣ ਆਪਣੇ ਗੁਰੂ ਨੂੰ ਪਛਾਣ ਸਤਿਗੁਰੂ ਸਾਹਿਬ ਜੀ ਦਾ ਖੇਤ ਹੈ ਉਸ ਤੋਂ ਬਾਅਦ ਖੇਤ ਪਛਾਣਨ ਤੋਂ ਬਾਅਦ ਕਿਰਸਾਣੀ ਸਿੱਖ ਗੁਰੂ ਨਾਲ ਸਾਂਝ ਕਿਵੇਂ ਪੈਦਾ ਕਰਨੀ ਹੈ ਗੁਰੂ ਕੋਲੋਂ ਗੁਣਾਂ ਦੇ ਫਸਲ ਦੀ ਪ੍ਰਾਪਤੀ ਕਿਵੇਂ ਕਰਨੀ ਹੈ ਉਹ ਸਿੱਖ ਉਹਦੇ ਲਈ ਬਹੁਤ ਜ਼ਰੂਰੀ ਹੈ ਪਹਿਲਾਂ ਤੇਰੀ ਮਨਮਤ ਖਤਮ ਹੋ ਕੇ ਗੁਰਮਤ ਅੱਗੇ ਆਵੇ ਇਉਂ ਹਲਵਾ ਦੇ ਫਿਰ ਨਾਮ ਦਾ ਬੀਜ ਪਾ ਅਤੇ ਨਾਲ ਹੀ ਛੁਪਾ ਕੇ ਬੀਜ ਪਾ ਸੁਹਾਗਾ ਫੇਰ ਕੇ ਰੱਖ ਦੁਨੀਆਂ ਦੇ ਦਿਖਾਵੇ ਦਾ ਧਰਮ ਨਾ ਬਣ ਇਸ ਲਈ ਇਹ ਬੜਾ ਖੂਬਸੂਰਤ ਢੰਗ ਹੈ ਇੱਕੋ ਹੀ ਐਗਜ਼ਾਮਪਲ ਨਾਲ ਗੁਰੂ ਨੇ ਕਿਰਸਾਣੀ ਦੀ ਇੱਕੋ ਐਗਜ਼ਾਮਪਲ ਨਾਲ ਜੀਵਨ ਦਾ ਗੁਰੂ ਨਾਲ ਸਾਂਝਾ ਰਿਸ਼ਤਾ ਸਪਸ਼ਟ ਕਰ ਦਿੱਤਾ ਹੈ ਸਤਿਗੁਰੂ ਸਾਨੂੰ ਇਉਂ ਗੁਰੂ ਨਾਲ ਸਾਂਝ ਪੈਦਾ ਕਰਨ ਦਾ ਤਰੀਕਾ ਬਖਸ਼ਿਸ਼ ਕਰੇ ਇਹਨਾਂ ਸ਼ਬਦਾਂ ਦਾ ਰਖਮਾਂ ਦਾ ਕਿਆ ਚੁੱਕਾ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਲੀ ਮਹਲਾ ਤੀਜਾ ਆਨੰਦ ਕਿਉਂ